ਦਾਤਾ ਜੀ ਦੇ ਚਰਨਾਂ 'ਚ ਲਗਾਨ ਅਸਤੇ ਹਾਂਜੀ ਜੈ ਸਾਈਂ ਜੀ ਪਹਿਲੇ ਸਾਰਿਆਂ ਨੂੰ ਜੀ ਜੈ ਕਰੋ ਬਾਬਾ ਮਰਾਛਾ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਜੈ ਜਗਰ ਸਾਈਂ ਗੁਰਾਂ ਅੰਸ਼ਾ ਜੀ ਦਾ ਮੇਰੇ ਮੁਰਸ਼ਿਦ ਤੇ ਮੇਰੇ ਉਸਤਾਦ ਜੀ ਕਹਿੰਦੇ ਹੁੰਦੇ ਜਦੋਂ ਵੀ ਮੰਚ ਤੇ ਚੜੋ ਨਾ ਪਹਿਲੇ ਸੰਗਤ ਦੀ ਸੁੱਖ ਮੰਗੀ ਦੀ ਹੁੰਦੀ ਹੈ ਹੁੰਦੇ ਜੀ ਕਹਿੰਦੇ ਮੈਂ ਨਹੀਂ ਮਾਣਾ ਕੀ ਜਾਣਾ ਮੈਂ ਨਹੀਂ ਮਾਣਾ ਕੀ ਜਾਣਾ ਦਾਤਾ ਤੇਰੇ ਰੰਗਾਂ ਨੂੰ ਮੇਰ ਕਰੀ ਫਲ ਲਾਵੀ ਸਾਈਆਂ ਸਭ ਦੀਆਂ ਮੰਗਾਂ ਨੂੰ ਦੁੱਖ ਦਲਿੱਦਰ ਦੂਰ ਕਰੀ ਤੂੰ ਦੁੱਖ ਦਲਿੱਦਰ ਦੂਰ ਕਰੀ ਤੂੰ ਇਹਨਾਂ ਦੀ ਜ਼ਿੰਦਗੀ ਵਿੱਚ ਭਰੀ ਤੂੰ ਸੁੱਖਾਂ ਵਾਲਿਆਂ ਰੰਗਾਂ ਨੂੰ ਮੇਰ ਕਰੀ ਫਲ ਲਾਵੀ ਸਾਈਆਂ ਸਭ ਦੀਆਂ ਮੰਗਾਂ ਨੂੰ ਅੱਗੇ ਕਹਿੰਦੇ ਮੁਰਾਦ ਸ਼ਾਹ ਸੇ ਮੁਰਾਦ ਕੁਝ ਇਸ ਕਦਰ ਮੰਗੋ ਮੁਰਾਦ ਸ਼ਾਹ ਸੇ ਮੁਰਾਦ ਕੁਝ ਇਸ ਕਦਰ ਮੰਗੋ ਕਿ ਹਰ ਮੁਰਾਦ ਪੂਰੀ ਹੋ मुराद शाह से मुराद कुछ इस कदर मांगो कि हर मुराद पूरी हो पर इतना ध्यान रखना पर इतना ध्यान रखना नियत साफ रखना नेक मुराद रखना कहीं लालच की वजह से ऐसा ना हो मन से इबादत की दूरी हो जिसने मेरे साईं नु देख्या होना जिन्ने मेरे साईं नु देख्या होना उने मथा टेक्या होना जिन्ने मेरे साईं नु देख्या होना उने मथा टेक्या होना जिन्ने ओ नु छू लिया होना ओते आशिक ही हो गया होना ਰਤਬਾ ਮੇਰੇ ਸਰ ਕੋ ਤੇਰੇ ਦਰ ਸੇ ਮਿਲਾ ਰਤਬਾ ਮੇਰੇ ਸਰ ਕੋ ਤੇਰੇ ਦਰ ਸੇ ਮਿਲਾ ਹਾਲਾਂਕਿ ਪਾਰਸ ਕੋ ਇਹ ਸਰ ਵੀ ਤੇਰੇ ਦਰ ਸੇ ਮਿਲਾ ਕਿਸੇ ਕੋ ਜੋ ਮਿਲਾ ਹੋਗਾ ਮੁਕੱਦਰ ਸੇ ਮਿਲਾ ਹੋਗਾ ਕਿਸੇ ਕੋ ਜੋ ਮਿਲਾ ਹੋਗਾ ਮੁਕੱਦਰ ਸੇ ਮਿਲਾ ਹੋਗਾ ਮੁਝੇ ਤੋ ਮੁਕੱਦਰ ਵੀ ਤੇਰੇ ਦਰ ਸੇ ਮਿਲਾ ਮੈਨੂੰ ਕਈ ਪੁੱਛਦੇ ਕਹਿੰਦੇ ਪਾਰਸ ਤੂੰ ਹਰ ਵਾਰ ਜੈ ਸਾਈਂ ਜੀ ਜੈ ਸਾਈਂ ਜੀ ਕਰਦਾ ਰਹਿਣਾ ਤੂੰ ਸਾਲ ਚ ਦਰਬਾਰ ਕਿੰਨੀ ਵਾਰ ਜਾਣਾ ਹੈ ਮੈਂ ਉਹਨੂੰ ਕਿਹਾ ਸੀ ਮੈਂ ਤੈਨੂੰ ਜਵਾਬ ਨਾ ਮੰਚ ਤੇ ਦਵਾਵਾਂਗਾ ਉਹ ਬੰਦਾ ਲਾਈਵ ਵੇਖਦਾ ਹੋਣਾ ਉਹਨੂੰ ਇੱਕ ਜਵਾਬ ਦੇਣਾ ਸਾਈਂ ਨੂੰ ਪਾਉਣ ਲਈ ਦਰਬਾਰ ਜਾਣ ਦੀ ਲੋੜ ਨਹੀਂ ਸਾਈਂ ਨੂੰ ਪਾਉਣ ਲਈ ਦਰਬਾਰ ਜਾਣ ਦੀ ਲੋੜ ਨਹੀਂ ਉਹਨਾਂ ਨੂੰ ਘਰ ਬਹਿ ਕੇ ਵੀ ਧਿਆਇਆ ਜਾ ਸਕਦਾ ਹੈ ਸਾਈਂ ਨੂੰ ਪਾਉਣ ਲਈ ਦਰਬਾਰ ਜਾਣ ਦੀ ਲੋੜ ਨਹੀਂ ਉਹਨਾਂ ਨੂੰ ਘਰ ਬਹਿ ਕੇ ਵੀ ਧਿਆਇਆ ਜਾ ਸਕਦਾ ਤੂੰ ਮਨ ਦਾ ਮਨਕਾ ਫੇਰ ਓੰਕਾਰ ਓੰਕਾਰ ਸੰਧੂ ਮਾਦ ਪੂਰੀਆ ਜੀ ਮੇਰਾ ਉਸਤਾਦ ਜੀ ਦਾ ਨਾਮ ਹੈ ਜਿਹੜੇ ਪੰਜਾਬ ਤੋਂ ਆਏ ਸਾਈਂ ਨੂੰ ਪਾਉਣ ਲਈ ਦਰਬਾਰ ਜਾਣ ਦੀ ਲੋੜ ਨਹੀਂ ਉਹਨਾਂ ਨੂੰ ਘਰ ਬਹਿ ਕੇ ਵੀ ਧਿਆਇਆ ਜਾ ਸਕਦਾ ਹੈ तू मनदा मन का फेर ओंकार साई न घरें बह कर ही जगाया जा सकता है जय साई जी हूँ अजकल मैं लिखता हूं जो कखंड चलता रब ते लिखता हूं कि कहें खुद से मिला नहीं खुदा से मिलने की बात करता है खुद से मिला नहीं खुदा से मिलने की बात करता है बहुत मुश्किल है उसकी राह पर चलना खुद से मिला नहीं खुदा से मिलने की बात करता है बहुत मुश्किल है उसकी राह पर चलना तू खुद गर्जों से मुलाकात करता है परस इतना आसान नहीं नूर से नूर का मिल जाना इतना आसान नहीं नूर से नूर का मिल जाना तू मेरी मेरी दिन रात करता है खुद से मिला नहीं खुदा से मिलने की बात करता है एक मैं देखे आजकल ना जड़ा बंदा साईंज नु ਮੰਨਣ ਲੱਗ ਗਿਆ ਜਿਹਨੂੰ ਦੁਨੀਆ ਜਾਣਨ ਲੱਗ ਗਿਆ ਆਪਣੇ ਨਾਮ ਨਾਲ साईं ਜੋੜਨ ਲੱਗ ਗਿਆ ਕੀ ਕਹਿੰਦੇ ਸੋਖੀ ਚੀਜ਼ ਨਹੀਂ ਫਕੀਰੀ ਸੋਖੀ ਚੀਜ਼ ਨਹੀਂ ਫਕੀਰੀ ਇਹ ਖੇਡ ਬੜੀ ਆ ਡਾਡੀ ਸੋ ਕੀ ਚੀਜ਼ ਨਹੀਂ ਫਕੀਰੀ ਇਹ ਖੇੜ ਵੜੀ ਆ ਡਾਡੀ ਸਾਈਆਂ ਥੋਨੂੰ ਮੰਨਣ ਲੱਗੇ ਖੁਦ ਮੰਨਣ ਵਾਲੇ ਖੁਦ ਨੂੰ ਸਮਝਣ ਲੱਗੇ ਆ ਲਾਡੀ ਮਾਫ ਕਰੀਏ ਇਹਨਾਂ ਨੂੰ ਸਾਈਆਂ ਮਾਫ ਕਰੀਏ ਇਹਨਾਂ ਨੂੰ ਸਾਈਆਂ ਇਹ ਤੁਹਾਡੇ ਨਾਮ ਤੇ ਦਾਮ ਬਣਾਈ ਜਾਂਦੇ ਆ ਹਲੇ ਮਾਫ ਕਰੀਏ ਇਹਨਾਂ ਨੂੰ ਸਾਈਆਂ ਇਹ ਤੁਹਾਡੇ ਨਾਮ ਤੇ ਦਾਮ ਬਣਾਈ ਜਾਂਦੇ ਆ ਘਰੇ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਆਪਣਾ ਫालतू ਜੀ ਨਾਮ ਵੜਾਈ ਜਾਂਦੇ ਆ ਤੇ ਸਾਈ ਨੂੰ ਦਿਲੋਂ ਮੰਨੋ ਆ ਪਖੰਡ ਵਾਜੀ ਕੁਛ ਨਹੀਂ ਰੱਖਿਆ ਇਹ ਨਹੀਂ ਹੁੰਦਾ ਕਿ ਮੈਂ ਲਾਈਵ ਹੋ ਗਿਆ ਮੈਂ ਵੀਡੀਓ ਕਰ ਲਈ ਮੈਂ ਉਹ ਕਰ ਲਿਆ ਸਾਈ ਨੂੰ ਮੰਨ ਲਿਆ ਦਿਲ ਤੋਂ ਜਜ਼ਬਾ ਚਾਹੀਦਾ ਹੈ ਹੁਣ ਮੈਂ ਆਂਦੇ ਹੋਏ ਕੋਈ ਚੀਜ਼ ਲਿਖਿਆ ਸੀ ਅਗਰ ਚੰਗੀ ਲੱਗੇ ਦੱਸਣਾ ਜ਼ਰੂਰ ਕੀ ਕਹਿੰਦੇ ਆ ਚੰਦ ਤਾਰਿਆਂ ਦੀ ਲੋ ਵਿੱਚ ਤੂੰ ਅਸਦਾ ਚੰਦ ਤਾਰਿਆਂ ਦੀ ਲੋ ਵਿੱਚ ਤੂੰ ਦਿਸਦਾ ਮੈਨੂੰ ਦਿਸਦਾ ਚਿਰਾਗਾ ਵਿੱਚ ਉਹ ਪੀਰ ਸੋਹਣਿਆ ਚੰਦ ਤਾਰਿਆਂ ਦੀ ਲੋ ਵਿੱਚੋਂ ਤੂੰ ਦਿਸਦਾ ਮੈਨੂੰ ਦਿਸਦਾ ਚਿਰਾਗਾ ਵਿੱਚੋਂ ਪੀਰ ਸੋਹਣਿਆ ਮੈਨੂੰ ਲੈ ਜੀ ਤੂੰ ਜਹਾਨ ਵਿੱਚੋਂ ਹੱਥ ਫੜ ਕੇ ਮੈਨੂੰ ਲੈ ਜੀ ਤੂੰ ਜਹਾਨ ਵਿੱਚੋਂ ਹੱਥ ਫੜ ਕੇ ਜਦੋਂ ਮੇਰੀ ਹੋਣੀ ਆ ਇਸ ਜਹਾਂ ਤੋਂ ਅਖੀਰ ਸੋਹਣਿਆ ਕੀਤੀਆਂ ਇਬਾਦਤਾਂ ਦਾ ਮੇਰੀਆਂ ਮੁਹੱਬਤਾਂ ਦਾ ਕੀਤੀਆਂ ਇਬਾਦਤਾਂ ਦਾ ਮੇਰੀਆਂ ਮੁਹੱਬਤਾਂ ਦਾ ਥੋੜਾ ਜਿਹਾ ਮੁੱਲ ਪਾਹੀਂ ਸੋਹਣਿਆ ਮੈਨੂੰ ਮੌਤ ਦਾ ਨਾ ਖੋਫ ਹੋਵੇ ਅੰਤ ਵੇਲੇ ਨੂੰ ਮੈਨੂੰ ਮੌਤ ਦਾ ਨਾ ਖੋਫ ਹੋਵੇ ਅੰਤ ਵੇਰਣ ਲੈ ਜੇ ਤੂੰ ਵਿਆਹ ਕੇ ਤੇਰੀ ਹੀਰ ਸੋਹਣਿਆ ਪਾਣੀ ਪੱਤ ਵਾਲਾ ਪਾਰਸ ਜੋ ਵੀ ਕਰਦਾ ਪਾਣੀ ਪੱਤ ਵਾਲਾ ਪਾਰਸ ਜੋ ਵੀ ਕਰਦਾ ਤੁੱਕੇ ਨੂੰ ਬਣਾਈ ਤੂੰ ਤੀਰ ਸੋਹਣਿਆ ਲੈ ਜੀ ਤੂੰ ਮੈਨੂੰ ਬਾਹ ਫੜ ਕੇ ਜਦੋਂ ਹੋਣੀ ਐਸ ਜਹਾਨ ਵਿੱਚ ਅਖੀਰ ਸੋਹਣਿਆ ਹੁਣ ਇੱਕ ਕਹਿੰਦੇ ਮੈਂ ਆਪਣੇ ਨਾਮ ਤੇ ਲਿਖਿਆ ਸੀ ਪਾਣੀ ਪੱਤ ਵਿੱਚ ਬੈਠਾ ਪਾਰਸ ਪਾਣੀ ਪੱਤ ਵਿੱਚ ਬੈਠਾ ਪਾਰਸ ਉਹਦੇ ਸੋਲੇ ਗਾਉਂਦਾ ਏ ਮੇਰੀ ਕੀ ਔਕਾਤ ਮੇਰਾ ਸਾਈ ਆਪ ਲਖਾਉਂਦਾ ਏ ਮੈਂ ਕੋਮਾ ਸੀ ਉਸ ਵਾਰ ਅਗਨ ਮੈਂ ਲਿਖਣਾ ਸ਼ੁਰੂ ਕੀਤਾ ਸੀ ਉਹ ਲਾਈਨ ਵਿੱਚ ਕਵਾਂਗਾ ਪਾਣੀ ਪਤ ਵਿੱਚ ਬੈਠਾ ਪਾਰਸ ਉਹਦੇ ਸੋਲੇ ਗਾਉਂਦਾ ਏ ਮੇਰੀ ਕੀ ਔਕਾਤ ਮੇਰਾ ਸਾਈ ਆਪ ਲਖਾਉਂਦਾ ਏ ਮੌਤ ਦੇ ਮੂੰਹ ਚੋਂ ਕੱਢ ਕੇ ਮੌਤ ਦੇ ਮੂੰਹ ਚੋਂ ਕੱਢ ਕੇ ਹੱਥੀ ਕਲਮ ਫੜਾਈ ਆ ਕਿਰਪਾ ਮੇਰੇ ਸਾਈਆਂ ਦੀ ਗੁੱਡੀ ਆਪ ਚੜਾਈ ਆ ਕਿਰਪਾ ਮੇਰੇ ਦਾਤਾ ਦੀ ਗੁੱਡੀ ਆਪ ਚੜਾਈ ਆ ਗੁੱਡੀ ਆਪ ਚੜਾਈ ਆ ਪਾਣੀ ਪੱਤ ਵਿੱਚ ਬੈਠਾ ਥੈਂਕ ਯੂ ਜੀ